ਸ਼ਾਹੀ ਸਾਦੀ ਨਗਰੀ ਏ। ਮਾਂ ਨੇ ਸਰ ਸਾਡੇ ਰਲੇ ਮੇਲਾ ਦੇਖਿਆ ਜੇ ਸਹੀ ਸ਼ਾਹੀ ਸਾਦੀ ਨਗਰੀ ਏ। ਮੇਰੇ ਮੁਰਸ਼ਦ ਪਾਕ ਦਾ ਮੇਲਾ ਹੈ, ਸਹੀ ਕੇਵਲ ਰਾਮ ਦਾ ਮੇਲਾ ਹੈ, ਕੈ ਕਾਫਿਰ ਕੋਟ ਦਾ ਮੇਲਾ ਹੈ। ਸਹੀ ਸ਼ਾਹੀ ਸਾਦੀ ਨਗਰੀ ਹੈ, ਮੇਰੇ ਮੁਰਸ਼ਦ ਪਾਕ ਦਾ ਮੇਲਾ ਹੈ, ਸਹੀ ਕੇਵਲ ਰਾਮ ਦਾ ਮੇਲਾ ਹੈ, ਕੈ ਕਾਫਿਰ ਕੋਟ ਦਾ ਮੇਲਾ ਹੈ। ਅਸਾਂ ਮਨ ਦੀ ਤ੍ਰੇਵ ਇਸ ਮਾਵਣ ਲਈ ਹੈ, ਹਾਸੇ ਸਹੀ ਦੇ ਦਰਸ਼ਨ ਤੇ। ਅਸਾਂ ਮਨ ਦੀ ਤ੍ਰੇਵ ਇਸ ਮਾਵਣ ਲਈ ਹੈ, ਹਾਸੇ ਸਹੀ ਦੇ ਦਰਸ਼ਨ ਤੇ। ਸਾਡੇ ਦਰਸ਼ਨ ਥੈ ਆਖ ਤ੍ਰੇਵ ਇਸ ਮਈ ਰੂਹ ਤਾਜ਼ੀ ਥਈ। ਕੋਈ ਕੋਈ ਮੇਲਾ ਹੈ, ਕੋਈ ਚੇਤਰੇ ਫੁੱਲੇ ਚਿਤਰੀ ਹੋਈ, ਕੋਈ ਚੇਤਰੇ ਫੁੱਲੇ ਚਿਤਰੀ ਹੋਈ, ਕੋਈ ਫੱਜਰ ਸਮਰੀ ਸਿਤਰੀ ਹੋਈ, ਕੋਈ ਚੇਤਰੇ ਫੁੱਲੇ ਚਿਤਰੀ ਹੋਈ, ਕੋਈ ਫੱਜਰ ਸਮਰੀ ਸਿਤਰੀ ਹੋਈ, ਕੋਈ ਅੰਗਲ ਨਾਪਕੇ ਬਾਬੇ ਦੀ ਹੈ ਪਹਿਲੀ ਵਾਰੀ ਮੇਲੇ। ਕੋਈ ਅੰਗਲ ਨਾਪਕੇ ਬਾਬੇ ਦੀ ਹੈ ਪਹਿਲੀ ਵਾਰੀ ਮੇਲੇ ਵਿੱਚ, ਹਰ ਸ਼ਾਇਦ ਉਹ ਤੁਰ ਤੁਰੀ ਦੇ ਦੇ ਜਿਵੇਂ ਪਹਿਲੀ ਵਾਰ ਜਹਾਨ ਦੇ। ਹਰ ਸ਼ਾਇਦ ਉਹ ਤੁਰ ਤੁਰੀ ਦੇ ਦੇ ਜਿਵੇਂ ਪਹਿਲੀ ਵਾਰ ਜਹਾਨ ਤੇ ਹੈ, ਜਿਵੇਂ ਅੱਖ ਵਿੱਚ ਦਰਸ਼ਨ ਫਫੜਾ ਹੈ। ਔਰ ਕੋਈ ਧੋਤੀ ਸੱਟ ਕੇ ਮੋਢੇ ਤੇ ਇਵੇਂ ਟੁਰਦਾ ਵਹਿੰਦਾ ਮੇਲੇ ਵਿੱਚ, ਜਿਵੇਂ ਕੁਲ ਕੈਨਾਤ ਖਰੀਦੀ। ਕੋਈ ਧੋਤੀ ਸੱਟ ਕੇ ਮੋਢੇ ਤੇ ਇਵੇਂ ਟੁਰਦਾ ਵਹਿੰਦਾ ਮੇਲੇ ਵਿੱਚ, ਜਿਵੇਂ ਕੁਲ ਕੈਨਾਤ ਖਰੀਦੀ ਹੀ। ਕੋਈ ਕੋਈ ਹਾਂਦਰੇ ਦੇਣ ਦੀ ਟੋਲੀ ਹੈ, ਜਿਹੜੇ ਲਾਜ਼ਾ ਜੀਵਨ ਆਇਆ ਹੋ ਸਰ। ਕੋਈ ਹਾਂਗਰੇ ਦੇਣ ਦੀ ਟੋਲੀ ਹੈ, ਜਿਹੜੇ ਲਾਜ਼ਾ ਜੀਵਨ ਆਇਆ ਹੋ ਸੈਨ। ਹੀ ਰੰਗ ਦੇ ਜੋੜੇ ਪਈ ਵਹਿੰਦੇ ਨੇ ਮੇਲੇ ਖੂਨ ਰੰਗ ਲਈ। ਔਰ ਕੋਈ ਮੇਲਾ ਹੈ, ਕੋਈ ਬਟਨ ਖੋਲ ਕੇ ਬਾਂਹ ਮਾਰੇ, ਕੋਈ ਬਾਂਹ ਤੇ ਦਿਲ ਬਣਵੈਂਦਾ ਪੈ, ਨਾਂ ਲਿਖਵਾਇਆ ਮੁੰਦਰੀ ਤੇ। ਕੋਈ ਮੇਲਾ ਹੈ, ਕੋਈ ਬਟਨ ਖੋਲ ਕੇ ਬਾਂਹ ਮਾਰੇ, ਕੋਈ ਬਾਂਹ ਤੇ ਦਿਲ ਬਣਵੈਂਦਾ ਪੈ, ਕਹਿ ਨਾਂ ਲਿਖਵਾਇਆ ਮੁੰਦਰੀ ਤੇ। ਕੋਈ ਕਾਠੀ ਵਾਲੇ ਘੋੜੇ ਤੇ ਹੀ ਚੱਕਰੀ ਦੇ ਵਿੱਚ ਘੁੰਮਦਾ ਪੈ, ਕੋਈ ਕਾਠੀ ਵਾਲੇ ਘੋੜੇ ਤੇ ਹੀ ਚੱਕਰੀ ਦੇ ਵਿੱਚ ਘੁੰਮਦਾ ਪੈ, ਕੋਈ ਉੱਚੀ ਗੋਲ ਚੰਜੀਕਲ ਤੇ ਭੋਏ ਤੂੰ ਅਸਮਾਨ ਤੇ ਭੋਂਦਾ ਪੈ, ਕੋਈ ਉੱਚੀ ਗੋਲ ਚੰਜੀਕਲ ਤੇ ਭੋਏ ਤੂੰ ਅਸਮਾਨ ਤੇ ਭੋਂਦਾ ਪੈ, ਕੋਈ ਸ਼ਾਮ ਕੋ ਘਰ ਦੋ ਵਹਿੰਦੇ ਹੋਏ, ਕੋਈ ਸ਼ਾਮ ਕੋ ਘਰ ਦੋ ਵਹਿੰਦੇ ਹੋਏ, ਉਹ ਆਪਣੇ ਖਾਲੀ ਖੀਸੇ ਕੋ ਟੁੱਟ ਲੈਂਦਾ ਵਹਿੰਦਾ ਮੂੰਹ ਜਾਏ, ਕੋਈ ਸ਼ਾਮ ਕੋ ਘਰ ਦੋ ਵਹਿੰਦੇ ਹੋਏ, ਉਹ ਆਪਣੇ ਖਾਲੀ ਖੀਸੇ ਕੋ ਟੁੱਟ ਲੈਂਦਾ ਵਹਿੰਦਾ ਮੂੰਹ ਜਾਏ, ਅਜਾ ਸੀਕੇ ਮੇਲਾ ਦੇਖਣ ਦੀ, ਅਜਾ ਛੀਕੇ ਮੇਲਾ ਦੇਖਣ ਦੀ। ਔਰ ਕੋਈ ਮੇਲਾ ਹੈ, ਕੈ ਪਾਸੂ ਲਾਊਡ ਸਪੀਕਰ ਤੇ ਕੈ ਠਾਡੀ ਦੇ ਨਾਰੇ ਹੀਨ, ਕੈ ਪਾਸੂ ਲਾਊਡ ਸਪੀਕਰ ਤੇ ਕੈ ਠਾਡੀ ਦੇ ਨਾਰੇ ਹੀਨ, ਅੱਲਾ ਹਰ ਸ਼ੈ ਆਪ ਬਣਾ ਸਕਦਾ, ਅੱਲਾ ਹਰ ਸ਼ੈ ਆਪ ਵਜਾ ਸਕਦਾ। ਇਹ ਗੁਰੂ ਧੜ ਵਾਲਾ ਬੱਚਾ ਹੈ, ਇਹ ਔਰਤ ਹੈ ਹਿਕ ਮੂਰਤ ਹੈ, ਜਾਂ ਕੋਈ ਸ਼ੇਰਣੀ ਦਾ ਧੜ ਦਾਨ ਥੀ ਹੈ। ਇਹ ਔਰਤ ਹੈ ਹਿਕ ਮੂਰਤ ਹੈ, ਜਾਂ ਕੋਈ ਸ਼ੇਰਣੀ ਦਾ ਧੜ ਦਾਨ ਥੀ ਹੈ। ਇਹ ਪਰਲੀ ਪਿੰਜਰੇ ਵਾਲੀ ਵੀ ਹਿਕ ਔਰਤ ਇੱਛਾ ਧਾਰੀ ਹੈ, ਇਹ ਮੂਰਤ ਪਹਿਲੇ ਨਾਂਗਣੀ ਆਈ, ਇਹ ਮੂਰਤ ਪਹਿਲੇ ਨਾਂਗਣੀ ਹੈ। ਪੰਜ ਪੇਰਾਂ ਵਾਲੀ ਗਾਂ ਦੇਖੋ, ਇਹ ਬੱਕਰੀ ਹੈ, ਬੱਕਰੀ ਤੇ ਰੱਬ ਸੋਹਣੇ ਆਪਣਾ ਨਾਂ ਲਿਖੇ, ਇਹ ਬੱਕਰੀ ਹੈ, ਇਹ ਬੱਕਰੀ ਤੇ ਰੱਬ ਸੋਹਣੇ ਆਪਣਾ ਨਾਂ ਲਿਖੇ। ਕੋਈ ਮੇਲਾ ਹੈ, ਕੋਈ ਜੋਕਰ ਹੈ, ਕਿ ਸਰਕਸ ਦਾ, ਜਾਂ ਕੋਈ ਆਪਣਾ ਚਿਹਰਾ ਨਹੀਂ ਲੱਭਦਾ। ਸਰਕਸ ਦਾ, ਜਾਂ ਕੋਈ ਆਪਣਾ ਚਿਹਰਾ ਨਹੀਂ ਲੱਭਦਾ। ਕੋਈ ਸ਼ੇਰ ਹੈ ਜਿਹਦੇ ਚਿਹਰੇ ਤੇ, ਕੋਈ ਖੌਫ ਹੈ ਆਦਮਜ਼ਾਦੇ ਦਾ, ਕੋਈ ਸ਼ੇਰ ਹੈ ਜਿਹਦੇ ਚਿਹਰੇ ਤੇ, ਕੋਈ ਖੌਫ ਹੈ ਆਦਮਜ਼ਾਦੇ ਦਾ। ਹੀ ਪਿੰਜਰੇ ਜਿਤਲੇ ਜੰਗਲ ਵਿੱਚ ਕਈ ਕਰਤੱਬ ਕਰਕੇ ਜੀਂਦਾ ਹੈ, ਹੀ ਪਿੰਜਰੇ ਜਿਤਲੇ ਜੰਗਲ ਵਿੱਚ ਕਈ ਕਰਤੱਬ ਕਰਕੇ ਜੀਂਦਾ ਹੈ। ਕੋਈ ਮੇਲਾ ਹੈ, ਕੋਈ ਖੂਹ ਹੈ ਜਿਹੜਾ ਮੌਤ ਦਾ ਖੂਹ ਜਿੱਥੇ ਜੀਵਨ ਖੇਡ ਹੈ, ਕੋਈ ਖੂਹ ਹੈ ਜਿਹੜਾ ਮੌਤ ਦਾ ਖੂਹ ਜਿੱਥੇ ਜੀਵਨ ਖੇਡ ਹੈ। ਖੇਡ ਦੇ ਵਿੱਚ ਦਾ ਲਾਵਣੀ ਪਾਉਂਦੀ ਹੈ ਜ਼ਿੰਦਗੀ ਵੀ, ਹੀ ਚਿੰਤਾ ਹੈ ਜੇ ਹੀ ਚਿੰਤਾ ਕੋਈ ਸ਼ੈ ਮੁੱਕਣ ਦਾ, ਜਿਹੜਾ ਖੂਹ ਦੇ ਵਿੱਚ ਖਿਲਵੈਂਦਾ ਪੈ, ਇੱਕ ਚਿੰਤਾ ਕੋਈ ਸ਼ੈ ਮੁੱਕਣ ਦਾ, ਜਿਹੜਾ ਖੂਹ ਦੇ ਵਿੱਚ ਖਿਲਵੈਂਦਾ ਪੈ। ਕੋਈ ਜਾਟੇ ਖੂਹ ਦੇ ਗੱਲ ਤੇ ਹੈ, ਜਾਂਦੇ ਮੰਝ ਮੰਝਲੀ ਗੱਲ ਡੋਲਣ ਹੈ, ਕੋਈ ਜਾਟੇ ਖੂਹ ਦੇ ਗੱਲ ਤੇ ਹੈ, ਜਾਂਦੇ ਮੰਝ ਮੰਝਲੀ ਗੱਲ ਡੋਲਣ ਹੈ। ਹੀ ਖਾਤ ਵਿੱਚ ਸ਼ੇਰ ਜਲੇਬੀਆਂ ਦਾ, ਹੀ ਖਾਤ ਵਿੱਚ ਬਲਦੀ ਸਿਗਰੇਟ, ਇੱਕ ਹੱਥ ਵਿੱਚ ਸ਼ੇਰ ਜਲੇਬੀ
ਬੰਦੀਆਂ ਦਾ ਇੱਕ ਹੱਥ ਵਿੱਚ ਬਲਦੀ ਸਿਗਰਟ ਹੈ ਜਿਹੜਾ ਕੈਦ ਦੇ ਨਵੇਂ ਫੋਟੋ ਦਾ ਇਹਨਾਂ ਖੂਹ ਦੇ ਨੱਚਦੇ ਪਰੀਆਂ ਤੇ ਮਨ ਸਲਵਾ ਦਾਨ ਕਰਦਾ ਜਿਹੜਾ ਕੈਦ ਦੇ ਨਵੇਂ ਫੋਟੋ ਦਾ ਇਹਨਾਂ ਖੂਹ ਦੇ ਨੱਚਦੇ ਪਰੀਆਂ ਤੇ ਮਨ ਸਲਵਾ ਦਾਨ ਕਰਦਾ ਪੈ ਕੋਈ ਮੇਲਾ ਹੈ ਕੋਈ ਪਿੱਪਲ ਕੇਵਲ ਰਾਮ ਵਾਲਾ ਜਾਂਦੇ ਪੱਤਰਾਂ ਦੇ ਵੀ ਡਰ ਰਾਤ ਹੈ ਕੋਈ ਪਿੱਪਲ ਕੇਵਲ ਰਾਮ ਵਾਲਾ ਜਾਂਦੇ ਪੱਤਰਾਂ ਦੇ ਵੀ ਡਰ ਰਾਤ ਹੈ ਦਰਬਾਰ ਦੀ ਸਾਹਮਣੀ ਕੰਧਲੀ ਤੇ ਕੋਈ ਦੀਵੇ ਖੀਰ ਦੇ ਦੀਵੇ ਹੀ ਹਰ ਚੇਤਰ ਦੀ ਆਖਰੀ ਫਜਰ ਨੂੰ ਕਹਿ ਚਿੱਟੇ ਨਾਂਗ ਦੇ ਆਦਰ ਵਿੱਚ ਦਰਬਾਰ ਦਾ ਕਹਿ ਚਿੱਟੇ ਨਾਂਗ ਦੇ ਆਦਰ ਵਿੱਚ ਦਰਬਾਰ ਦੇ ਦਰ ਦਾ ਟਲ ਚੁੱਪੇ ਸਾਹ ਸਾਹ ਚੁੱਪੇ ਪਲ ਪਲ ਚੁੱਪੇ ਹਰ ਸ਼ਹਿ ਦੀ ਚੁੱਪੇ ਬੋਲੇ ਤਾਂ ਇੱਕ ਭਜਨ ਗਾਵਣ ਵਾਲਾ ਬਸ ਹਰ ਸ਼ਹਿ ਦੀ ਚੁੱਪੇ ਬੋਲੇ ਤਾਂ ਇੱਕ ਭਜਨ ਗਾਵਣ ਵਾਲਾ ਬਸ ਇੱਕ ਜਾਤਰ ਜਗੇ ਦੀ ਮਾਹੀ ਦੇ ਗੱਲ ਛੱਗੂ ਹੀ ਗੱਲ ਲਾਲਾ ਹੀ ਇੱਕ ਜਾਤਰ ਜਗੇ ਦੀ ਮਾਹੀ ਦੇ ਗੱਲ ਛੱਗੂ ਹੀ ਗੱਲ ਲਾਲਾ ਹੀ ਕੋਈ ਮੇਲਾ ਹੈ ਕੋਈ ਕਾਫਿਰ ਕੋਟ ਹੈ ਰੋ ਦੀ ਚੋਟੀ ਤੇ ਕੋਈ ਕਾਫਿਰ ਕੋਟ ਹੈ ਚੋਟੀ ਤੇ ਈ ਰੋ ਤੂੰ ਰੂਹਾਂ ਰਾਜਾਂ ਦੀਆਂ ਕੀ ਰੋ ਤੂੰ ਰੂਹਾਂ ਰਾਜਾਂ ਦੀਆਂ ਈ ਰੋ ਤੂੰ ਰੂਹਾਂ ਰਾਣੀਆਂ ਦੀਆਂ ਕਾਗਾ ਕੋਈ ਕਦੀ ਚਿੜੀਆਂ ਤੇ ਕਦੀ ਕਾਲ ਕੜੀਚੀਆਂ ਬਣ ਬਣ ਕੇ ਇਹ ਮੇਲਾ ਦੇਖਣ ਆਉਂਦੀਆਂ ਹੀ ਕਦੀ ਕਾਲ ਕੜੀਚੀਆਂ ਬਣ ਬਣ ਕੇ ਮੇਲਾ ਦੇਖਣ ਆਉਂਦੀਆਂ ਹੀ ਕੋਈ ਮੇਲਾ ਹੈ ਮੇਰੇ ਮੁਰਸ਼ਦ ਦੇ ਦਰਬਾਰ ਉੱਤੇ ਕੋਈ ਚਾਦਰ ਚਾੜਨ ਵਾਲਿਆਂ ਦੀ ਇੱਕ ਟੋਲੀ ਹੈ ਵਿੱਚ ਟੋਲੀ ਹੈ ਜਿਹੜੇ ਮੁਰਸ਼ਦ ਦੇ ਦਰਬਾਰ ਉੱਤੇ ਹਰ ਸਾਲ ਦੀ ਚਾਦਰ ਚਾੜ ਕਰੀ ਬੇਅੰਤ ਮੁਰਾਦਾਂ ਪਾ ਵੈਂਦੇ ਨੇ ਜਿਹੜੇ ਮਨ ਦੀ ਤ੍ਰੇਹ ਵਿਸਮਾ ਵੈਂਦੇ ਕੋਈ ਮੇਲਾ ਹੈ ਔਰ ਆਖਰੀ ਹੈ ਕਿ ਇੱਥਾਂ ਹਰ ਕੋਈ ਜੀਵਨ ਆਉਂਦਾ ਹੈ ਇੱਥਾਂ ਹਰ ਕੋਈ ਜੀਵਣਾ ਚਾਹੁੰਦਾ ਹੈ ਕੋਈ ਜੀਵਨ ਹੈ ਜਿਹੜਾ ਚਾਰ ਚਦਾਰੂ ਵਿਛਾ ਪੈ ਕਹਿ ਦਹਿਸ਼ਤ ਗਰਦ ਦੇ ਕੰਨ ਦੇ ਵਿੱਚ ਕੋਈ ਹੀਕ ਵਾਰੀ ਹੈ ਆਖੇ ਆ ਸਾਡੇ ਰਲੇ ਮੇਲਾ ਆ ਰਹੇ ਅੱਜ ਹਮਨੇ ਮਖਮੂਰ ਕਲੰਦਰੀ ਹਮਾਰੇ ਡੇਰ ਇਸਮਾਇਲ ਖਾਨ ਕੇ ਔਰ ਸਰਾਇਕੀ ਵਸੇਬ ਕੇ ਬਹੁਤ ਬੁਲੰਦ ਪਾਇਆ ਸ਼ਾਇਰ ਹੈ ਔਰ ਉਨਕੇ ਸਾਥ ਹਮਨੇ ਆਜ ਕੀ ਯੇ ਆਜ ਕਾ ਯੇ ਦਿਨ ਮਨਾਇਆ ਹੈ ਸਾਰੇ ਦੋਸਤ ਉਨਕੇ ਇਜਾਜ਼ ਵੀ ਇਕੱਠੇ ਹੋਏ ਹੈ ਉਨਕੀ ਸ਼ਾਇਰੀ ਸੁਣੀ ਗਈ ਹੈ ਉਨਕੇ ਉੱਪਰ ਉਨਕੀ ਸ਼ਾਇਰੀ ਕੇ ਉੱਪਰ ਬਹਿਸ ਹੋਈ ਹੈ ਔਰ ਮੁਝੇ ਬੜੀ ਖੁਸ਼ੀ ਹੋਈ ਹੈ ਜੋ ਬਹਿਸ ਯਹਾਂ ਪਰ ਖੁਲੀ ਹੈ ਸ਼ਾਇਰੀ ਕੇ ਉੱਪਰ ਉਸਕੇ ਬਹੁਤ ਸਾਰੇ ਔਰ ਪਰਤੋਂ ਸਾਹਮਣੇ ਆਈ ਹੈ ਪਰਤੇ ਜੋ ਉਸਕੀ ਸਾਹਮਣੇ ਆਈ ਹੈ ਡੇਰ ਇਸਮਾਇਲ ਖਾਨ ادب کے حوالے سے بڑی زرخیز سرزمین ہے بڑے بڑے نام موجود ہیں یہاں پر آپ جانتے ہیں قاصر صاحب تھے سعید احمد اختر صاحب تھے خاور صاحب تھے نذیر عائش صاحب تھے عبداللہ یزدانی صاحب ہیں اور دیگر بہت بڑے بڑے نام ہیں ڈیر اسماعیل خان کے اندر نصیر سلمان صاحب تھے تو اب ہم یہ چاہتے ہیں کہ ہم اپنے بزرگوں کے ساتھ بیٹھیں اپنی نئی نسل کو اپنے ساتھ بٹھائیں اور جو کچھ ہم سے ایک دوسرے کے ساتھ رابطے کے لیے ہو سکتے وہ کرتے رہیں اپنی تینوں نسلوں کو ہم جوڑیں جو پچھلی ہمارے بزرگوں کی نسل ہے ہماری نسل ہے اور جو آنے والی نسل ہے ہم ان تینوں کو جوڑنا چاہتے ہیں جوڑ کر رکھنا چاہتے ہیں ادب کا جتنا کام ہو سکتا ہے ہم اس کو بڑھانا چاہتے ہیں ثقافتی سرگرمیاں جتنی ممکن ہو سکے وہ ہم آگے کرتے جائیں گے